सब्सक्राइब करें चढ़ती कला टाइम टीवी को और लेटेस्ट अपडेट पाने के लिए प्रेस करें बेल आइकन को। सत श्री अकाल जी, चढ़दी कला टाइम टीवी वेख रहे सारे दर्शकों का पंजाबी खबरों के इस बुलेटिन में स्वागत है। मैं हूं तुहाडे नाल मनदीप कौर खालसा ते बुलेटिन की शुरुआत में एक नज़र मार लेने हैं खास खबरों ते। पाकिस्तान ने जमात उद दावा चीफ हाफिज सईद ते उसके 12 करीबी सहयोगियों से की वड्डी कार्रवाई। पाकिस्तान ने अतवादियों नूं मदद पहुंचाने दे इल्जाम हेठ कीता केस दर्ज। भारत ने कार्रवाई नूं दस्सिया विखावा। पाकिस्तान विच करतारपुर लांघे दी उसारी दा काम जोरां शोरां नाल जारी। पाकिस्तानी पीएम 8 नवंबर नूं कर सकदे ने करतारपुर साहिब दे लांघे दा उद्घाटन। बल्कि पेश होने वाले केंद्रीय बजट तो पंजाब के कैबिनेट मंत्री मनप्रीत सिंह बादल ने लाई वड्डी उम्मीद। कहा केंद्र सरकार पंजाब के किसानों लई लवे कोई वड्डा फैसला। बॉलीवुड के हीमैन धर्मिंदर ने ताजे ताजे सियासतदान बने सनी देओल नूं अपने नवे खेत्र विच सिखण दी दित्ती नसीहत। ट्वीट विच कीता भगवंत मान दा जिक्र। सूत्रां दे मुताबिक मुंबई हमलों के सरगना ते जमात उद्दावा चीफ हाफिज सईद ते उसके 12 करीबी सहयोगियों नूं बहुत जल्दी गिरफ्तार कर लिया जाएगा। असल विच अतवादियों नूं पैसे मुहैया करन ते मनी लांडरिंग के कई अपराधों नूं लैके एक दिन पहला ही हाफिज ते उसके सहयोगियों के खिलाफ पाकिस्तानी अधिकारियों ने कई मामले दर्ज किए सन। पंजाब पुलिस के अतवाद रोकू विभाग ने बुधवार को हाफिज सईद सने रेजूरी के 13 नेतावां के खिलाफ कई मामले दर्ज किए। पंजाब पुलिस के बुलारे नियाब हैदर नकवी ने पत्रकार एजेंसियों नूं दस्सिया कि सीटीडी ने जमात उद्दावा के नेतावां ते होर पाबंदीशुदा संगठनां दे खिलाफ मामला दर्ज किया है। क्योंकि मामला दर्ज हो गया है इसलिए शकियां नूं गिरफ्तार किया जाएगा। उधर पाकिस्तान वालों 26/11 हमले के मास्टरमाइंड हाफिज सईद ते पाकिस्तान की कार्रवाई नूं हिंदुस्तान ने दिखावा ही दस्सिया है। विदेश मंत्रालय के बुलारे रवीश कुमार ने कहा कि इस तरह के कदमों से भरोसा नहीं किया जा सकता। असी अतवाद मुक्त वातावरण में एक आम संबंध चाहते हाँ। रवीश ने कहा कि अतवादियों अतवादी समूहों के विरुद्ध कार्रवाई करने की पाकिस्तान की ईमानदारी उन्होंने जमीन तो संचालित होने वाले अतवादी समूहों विरुद्ध तस्दीक भरोसेयोगता से कदे न बदलन वाली कार्रवाई प्रदर्शित करने की उन्होंने समर्था के आधार से ही किया जाएगा। उन्होंने कहा कि पाकिस्तान को अतवादी समूहों से अजि कार्रवाई करनी होगी जिसन वार बार बदलना जाए। भारत अते पाकिस्तान विच करतारपुर लांघे की उसारी का काम जोरों शोरों नाल जारी है। दोवें देश हुण 14 जुलाई नूं मुलाकात कर रहे हैं। हालांकि उसारी कार्ज दोवें पासे जारी ने पर करतारपुर साहिब गलियारे की उसारी लई पाकिस्तान ने लीड हासिल की हुई है। हुण तक पाकिस्तान ने काम करीब 90% मुकम्मल कर लिया है ते बाकी रहिंदा काम भी जल्द ही पूरा होने की आस है। लांघे के निर्माण नूं लैके भारत हाले पाकिस्तान तो काफ़ी पिछे है पर गुरदासपुर के डेरा बाबा नानक विच भी तैयारियां दिन रात की जा रही ने। सरकार वालों दावा किया जा रहा है कि सितंबर तक लांघे का काम खत्म कर लिया जाएगा और 8 नवंबर को लांघा खोल दिया जाएगा। पाकिस्तान वाले पास करतारपुर साहब गलियारे लिए वड्डी चुनौती रावी दरिया सी। ये तस्वीरां रावी दरिया से बनाए पुल दियां ने। बरसातों के दिनों दौरान दरिया में पानी का पद्धर बढ़ जाता है जिसन देखते हुए इस पुल की उचाई जमीन तो काफ़ी उची रखी गई है। जीरो लाइन तो करतारपुर साहब न जोड़न वाला रस्ता तकरीबन तैयार हो चुका है ते कुछ ही दिनों में इस सड़क को पक्का कर लिया जाएगा। श्रद्धालुओं के ठहरने लिए सरां लंगर हाल और प्रशासनिक का ब्लाक का काम भी जोरों से चल रहा है। कारीगर दिन रात एक करके काम कर रहे हैं। गुरुद्वारा कमेटी की देख रेख हेठ काम किया जा रहा है। लंगर हाल सरां प्रशासनिक ब्लाक का काम तकरीबन 80 तो 90% पूरा हो चुका है। करतारपुर साहब गुरुद्वारे के कोल खंडा स्थापित किया जाएगा। इसके लिए चुनी हुई जगह से तैयारी भी शुरू कर दी गई है। इस ही एक या दो हफ्तों के अंदर निशान साहब भी स्थापित कर दिया जाएगा। निशान साहब की उचाई 150 फुट रखी जाएगी। गुरु नानक देव जी वालों वाही गई जमीन की देखरेख पाकिस्तान की कौमी इंजीनियरिंग सेवा करेगी। इस तो अलावा खूह और अंब के दरख्त की सामभ भी की जाएगी। उधर शेरे पंजाब महाराजा रणजीत सिंह की बरसी मनाने लिए पाकिस्तान पहुंचे श्रोमणी कमेटी के मुख्य सकत्तर डॉक्टर रूप सिंह ने करतारपुर साहब के लांघे बारे अहम बयान दिता है। उन्होंने कहा कि पाकिस्तान सरकार 8 नवंबर को करतारपुर साहब के लांघे का उद्घाटन करने की गल कह रही है। उन्होंने इस स्थान की महत्ता का जिक्र करदिया कहा कि लांघा खुलने के नाल भारत पाकिस्तान के रिश्तों में सुधार आएगा। पाकिस्तान सरकार वालों तो हिंदुस्तान सरकार वालों जो करतारपुर लांघे का कोरीडोर का काम चल रहा
ਉਹ ਸਾਨੂੰ ਬੜੀ ਹੀ ਇਤਿਹਾਸਿਕ ਖਬਰ ਮਿਲੀ ਹੈ ਕਿ ਪਾਕਿਸਤਾਨ ਸਰਕਾਰ ਜਿਹੜੀ ਆ ਉਹ 8 ਨਵੰਬਰ ਨੂੰ ਲਾਂਘਾ ਖੋਲ੍ਹਣ ਜਾ ਰਹੀ ਆ। ਇਹਦਾ ਮਤਲਬ ਇਹ ਹੈ ਕਿ ਪਾਕਿਸਤਾਨ ਸਰਕਾਰ ਬੜੀ ਸੁਹਿਰਤਾ ਦੇ ਨਾਲ ਬੜੇ ਜੰਗੀ ਪੱਧਰ 'ਤੇ ਇਹ ਕਾਰਜ ਕਰ ਰਹੀ ਆ। ਬਹੁਤ ਵੱਡਾ ਕਾਰਜ ਆ, ਇਸ ਕਾਰਜ ਨੂੰ ਕਰਨ ਵਾਸਤੇ ਉਹਨਾਂ ਨੇ ਜੰਗੀ ਪੱਧਰ 'ਤੇ ਕਾਰਜ ਕਰ ਰਹੀ ਆ। ਅਤੇ 8 ਨਵੰਬਰ ਨੂੰ ਖੋਲ੍ਹਣਾ ਜਿਹੜਾ ਸਾਡੇ ਵਾਸਤੇ ਬੜਾ ਵੱਡਾ ਸੁਭਾਗ ਹੋਏਗਾ, ਕਿਉਂਕਿ 12 ਨਵੰਬਰ ਨੂੰ ਸਾਰੇ ਸੰਸਾਰ 'ਤੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 550 ਸਾਲਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ। ਇਸ ਅਵਸਰ 'ਤੇ ਦੁਨੀਆ ਭਰ ਦੇ ਸਿੱਖਾਂ ਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਏਗਾ। ਕਰਤਾਰਪੁਰ ਸਾਹਿਬ ਦੀ ਧਰਤ ਸਹਾਵੀ ਜਿਹੜੀ ਆ, ਇਸ 'ਤੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ 1521 ਤੋਂ ਲੈ ਕੇ 1539 ਦਾ ਸਮਾਂ ਬਤੀਤ ਕੀਤਾ। ਇਸ ਧਰਤੀ 'ਤੇ ਬਹੁਤ ਵੱਡੇ ਕਾਰਜ ਹੋਏ, ਬਾਣੀ ਦਾ ਸੰਗ੍ਰਹਿ ਹੋਇਆ, ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪੀ ਗਈ, ਪਰਖ ਪ੍ਰੀਖਿਆ ਹੋਈ। ਇਸ ਧਰਤੀ ਦੇ ਦਰਸ਼ਨ ਕਰਨੇ, ਸੁਭਾਗ ਪ੍ਰਾਪਤ ਹੋਣਾ ਸਮੁੱਚੇ ਸੰਸਾਰ ਵਾਸਤੇ ਬਹੁਤ ਹੀ ਸਲਾਹੁਣਯੋਗ ਕਾਰਜ ਹੈ। ਮੇਰਾ ਖਿਆਲ ਹੈ ਕਿ ਭਾਰਤ ਸਰਕਾਰ ਵੀ ਜਿਹੜਾ ਉਹ ਲਾਂਘੇ ਦੀ ਤਰੀਕ ਖੋਲ੍ਹਣ ਦੀ ਜਿਹੜੀ ਆ 11 ਨਵੰਬਰ ਮਿਥ ਲਈ ਆ, ਅਤੇ 11 ਨਵੰਬਰ ਤੋਂ ਪਹਿਲਾਂ ਜਿਹੜੇ ਭਾਰਤ ਸਰਕਾਰ ਵੱਲੋਂ ਵੀ ਕਾਰਜ ਕੀਤੇ ਜਾਣੇ ਨੇ। ਇਹਨਾਂ ਦੋਨਾਂ ਦੇਸ਼ਾਂ ਦੇ ਇਸ ਕਾਰਜ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਆਪਸੀ ਪਿਆਰ, ਮੁਹੱਬਤ, ਇਤਫਾਕ, ਮਿਲਵਰਤਨ ਵਧੇਗਾ। ਪੰਜਾਬ ਦੇ ਕੈਬਨਿਟ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਭਲਕੇ ਪੇਸ਼ ਹੋਣ ਵਾਲੇ ਕੇਂਦਰੀ ਬਜਟ ਤੋਂ ਪਹਿਲਾਂ ਉਮੀਦ ਜ਼ਾਹਰ ਕੀਤੀ ਹੈ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਲਈ ਕੋਈ ਵੱਡਾ ਫੈਸਲਾ ਲਵੇ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਸੀ, ਜਿਸ ਨੂੰ ਪੂਰਾ ਕਰਨ ਦੇ ਲਈ ਉਨ੍ਹਾਂ ਨੂੰ ਕੋਈ ਕਦਮ ਚੁੱਕਣਾ ਚਾਹੀਦਾ ਹੈ। ਉਨ੍ਹਾਂ ਵੀ ਕਿਹਾ ਕਿ ਪੰਜਾਬ ਵਿੱਚ ਖੇਤੀਬਾੜੀ ਤੇ ਖੋਜ ਦਾ ਖਰਚ ਕੇਂਦਰ ਸਰਕਾਰ ਹੀ ਚੁੱਕੇ। ਇਸ ਆਸ ਨਾਲ ਦੇਖ ਰਹੇ ਹਾਂ ਕਿ ਇੱਕ ਤਾਂ ਮੋਦੀ ਜੀ ਨੇ ਇਹ ਗੱਲ ਕਹੀ ਕਿ ਅਸੀਂ ਜਿਹੜਾ ਕਿਸਾਨ ਹੈ ਔਰ ਕਿਸਾਨ ਦੀ ਜਿਹੜੀ ਇਨਕਮ ਹੈ, ਅਸੀਂ ਕਿਸਾਨ ਦੀ ਇਨਕਮ ਨੂੰ ਦੁੱਗਣੀ ਕਰਨਾ ਚਾਹੁੰਦੇ ਹਾਂ। ਸੋ ਜੇ ਦੁੱਗਣੀ ਕਰਨੀ ਚਾਹੁੰਦੇ ਹਾਂ ਤਾਂ ਮੈਂ ਇਸ ਬੜੀ ਆਸ ਨਾਲ ਦੇਖ ਰਿਹਾ ਸੀ ਕਿ ਇਸ ਬਜਟ 'ਚ ਦੁੱਗਣਾ ਕੀ ਹੋਏਗਾ। ਔਰ ਜਿੱਥੋਂ ਤੱਕ ਪੰਜਾਬ ਦਾ ਔਰ ਪੰਜਾਬ ਦੀ ਐਗਰੀਕਲਚਰ ਦਾ ਸਵਾਲ ਹੈ, ਔਰ ਜੇ ਤੁਹਾਡੇ ਜਿਹੜੇ ਦੇਖਣ ਵਾਲੇ ਹੈ ਉਹ ਜੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ 40-50 ਸਾਲ ਪਿੱਛੇ ਲੈ ਕੇ ਜਾਵਾਂ ਕਿ ਪੰਜਾਬ ਐਗਰੀਕਲਚਰ ਦਾ ਲੀਡਰ ਕਿਉਂ ਬਣਿਆ, ਕਿਉਂਕਿ ਉਸ ਵੇਲੇ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸੀ ਉਹਦੇ ਵਿੱਚ ਜਿਹੜਾ ਰਿਸਰਚ ਦਾ ਪ੍ਰੋਗਰਾਮ ਸੀ ਉਹਦੇ 'ਚ ਬੜੇ ਟੈਕਨੋਲੋਜੀਕਲ ਬ੍ਰੇਕ ਥਰੂਜ ਆ ਗਏ। ਸਭ ਪੰਜਾਬ ਦੇ ਵਿੱਚ ਕਿਉਂਕਿ ਵਿੱਤੀ ਸੰਕਟ ਹੈ, ਰਿਸਰਚ ਵਾਸਤੇ ਜਿਹੜੇ ਪੈਸੇ ਹੈ, ਐਕਸਟੈਂਸ਼ਨ ਵਾਸਤੇ ਪੈਸੇ ਹੈ, ਉਸ ਜਿੰਨੀ ਰਕਮ ਹੋਣੀ ਚਾਹੀਦੀ ਹੈ ਉਨੀ ਨਹੀਂ ਮਿਲ ਰਹੀ। ਅਸੀਂ ਗਵਰਨਮੈਂਟ ਆਫ ਇੰਡੀਆ ਨੂੰ, ਕਿਉਂਕਿ ਇਹਨਾਂ ਨੇ ਮੁਸ਼ਾਵਰਤ ਕੀਤੀ ਸੀ ਸਾਰੇ ਸਟੇਟ ਦੇ ਫਾਈਨੈਂਸ ਮਿਨਿਸਟਰਸ ਨੂੰ ਬੁਲਾ ਕੇ ਕਿ ਤੁਸੀਂ ਦੱਸੋ ਵੀ ਤੁਸੀਂ ਤੁਹਾਡੇ ਵਾਸਤੇ ਬਜਟ 'ਚ ਕੀ ਰੱਖੀਏ, ਤਾਂ ਪੰਜਾਬ ਨੇ ਤਾਂ ਇਹੀ ਮੁਤਾਲਬਾ ਦਿੱਤਾ ਹੈ ਕਿ ਤੁਸੀਂ ਜਿਹੜੀ ਪੰਜਾਬ 'ਚ ਐਗਰੀਕਲਚਰ ਰਿਸਰਚ ਹੈ ਅਤੇ ਐਗਰੀਕਲਚਰ ਐਕਸਟੈਂਸ਼ਨ ਹੈ ਇਹਦੀ ਫੰਡਿੰਗ ਗਵਰਨਮੈਂਟ ਆਫ ਇੰਡੀਆ ਕਰਦੇ। ਭਲਕੇ ਪੇਸ਼ ਹੋਣ ਵਾਲੇ ਕੇਂਦਰੀ ਬਜਟ ਤੋਂ ਪਹਿਲਾਂ ਅੰਮ੍ਰਿਤਸਰ ਦੇ ਜਵੈਲਰਾਂ ਨੇ ਸਰਕਾਰ ਤੋਂ ਕਾਫੀ ਉਮੀਦਾਂ ਜਤਾਈਆਂ ਨੇ। ਉਨ੍ਹਾਂ ਕਿਹਾ ਕਿ ਭਾਰਤ ਸਰਕਾਰ ਦੁਆਰਾ ਪੇਸ਼ ਕੀਤਾ ਜਾਣ ਵਾਲਾ ਬਜਟ ਉਨ੍ਹਾਂ ਦੇ ਲਈ ਕਾਫੀ ਅਹਿਮ ਹੈ, ਕਿਉਂਕਿ ਉਨ੍ਹਾਂ ਨੂੰ ਲੱਗਦਾ ਹੈ ਕਿ ਸਰਕਾਰ ਉਨ੍ਹਾਂ ਨੂੰ ਜ਼ਰੂਰੀ ਰਿਆਇਤਾਂ ਦੇਵੇਗੀ। ਉਨ੍ਹਾਂ ਵੀ ਕਿਹਾ ਕਿ ਸਰਕਾਰ ਡੈਬਿਟ ਅਤੇ ਕ੍ਰੈਡਿਟ ਕਾਰਡ ਤੇ ਸਰਵਿਸ ਚਾਰਜ ਨੂੰ ਵੀ ਖਤਮ ਕਰੇ। ਮੈਂ ਇਸ ਬਜਟ ਮੇਂ ਐਕਸਪੈਕਟੇਸ਼ਨ ਜੋ ਹੈ ਹਮਾਰੀ ਯਹੀ ਹੈ ਕਿ ਜਹਾਂ ਪਰ ਮੋਦੀ ਸਰਕਾਰ ਨੇ ਯੇ ਨਿਫਟ ਪਰ ਔਰ RTGS ਪਰ जो सारे जितने भी इनके एक्सपेंसेस थे वो सब रिमूव किए हैं, और इसके साथ चलते चलते ये जो कार्ड हैं, चाहे वो डेबिट कार्ड हो चाहे वो क्रेडिट कार्ड हो, उसके जो स्वैपिंग चार्जेस हैं वो भी उसको ख़त्म कर दे। ਬਾਲੀਵੁੱਡ ਦੇ ਹੀਮੈਨ ਧਰਮਿੰਦਰ ਨੇ ਆਪਣੇ ਤਾਜ਼ੇ ਸਿਆਸਤਦਾਨ ਬਣੇ ਐਕਸ਼ਨ ਹੀਰੋ ਸਨੀ ਦਿਓਲ ਨੂੰ ਆਪਣੇ ਨਵੇਂ ਖੇਤਰ ਵਿੱਚ ਸਿੱਖਣ ਦੀ ਨਸੀਹਤ ਦਿੱਤੀ ਹੈ। ਧਰਮਿੰਦਰ ਨੇ ਸਨੀ ਨੂੰ ਭਗਵੰਤ ਮਾਨ ਦੀ ਮਿਸਾਲ ਵੀ ਦਿੱਤੀ, ਪਰ ਇਸ ਟਵੀਟ ਦੇ ਨਾਲ ਸਾਰਿਆਂ ਨੂੰ ਉਲਝਣ ਵਿੱਚ ਪਾ ਦਿੱਤਾ। ਧਰਮਿੰਦਰ ਦਾ ਇਹ ਬਿਆਨ ਉਦੋਂ ਸਾਹਮਣੇ ਆਇਆ ਹੈ ਜਦ ਸਨੀ ਦਿਓਲ ਵੱਲੋਂ ਆਪਣੇ ਸੰਸਦੀ ਹਲਕੇ ਵਿੱਚ ਕੰਮਕਾਰ ਦੇਖਣ ਦੇ ਲਈ ਆਪਣਾ ਨੁਮਾਇੰਦਾ ਉਤਾਰ ਦਿੱਤਾ ਗਿਆ ਹੈ, ਹਾਲਾਂਕਿ ਬਾਅਦ ਵਿੱਚ ਸਨੀ ਨੇ ਉਸ ਨੂੰ ਆਪਣਾ ਸਹਾਇਕ ਦੱਸਿਆ ਸੀ। ਧਰਮਿੰਦਰ ਨੇ ਟਵਿੱਟਰ ਇੱਕ ਯੂਜ਼ਰ ਵੱਲੋਂ ਸਨੀ ਦਿਓਲ ਦੀ ਮੁੰਬਈ ਏਅਰਪੋਰਟ ਦੀ ਤਸਵੀਰ ਨੂੰ ਸਾਂਝਾ ਕਰਦਿਆਂ ਇਹ ਅਜੀਬ ਜਿਹਾ ਜਵਾਬ ਦਿੱਤਾ। ਧਰਮਿੰਦਰ ਨੇ ਕਿਹਾ, ਸਨੀ ਮੇਰੇ ਪੁੱਤਰ, ਕੁਝ ਸਿੱਖਣ ਦੀ ਕੋਸ਼ਿਸ਼ ਕਰੋ, ਜਿਵੇਂ ਕਿ ਸੰਗਰੂਰ ਤੋਂ MP ਭਗਵੰਤ ਮਾਨ ਤੋਂ ਕਿਹੋ ਜਿਹਾ ਬਲੀਦਾਨ ਦਿੱਤਾ ਹੈ ਭਾਰਤ ਮਾਂ ਦੀ ਸੇਵਾ ਦੇ ਲਈ। ਜਿਉਂਦਾ ਰਹਿਮਾਨ, ਬਹੁਤ ਬਹੁਤ ਮਾਣ ਹੈ ਮੈਨੂੰ ਤੁਹਾਡੇ 'ਤੇ। ਭਗਵੰਤ ਮਾਨ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਨੇ, ਜੋ ਪਹਿਲਾਂ ਕਲਾ ਦੇ ਖੇਤਰ ਵਿੱਚ ਸਰਗਰਮ ਸਨ ਅਤੇ ਫਿਰ ਸਿਆਸਤ ਵਿੱਚ ਆਏ। ਪਰ ਧਰਮਿੰਦਰ ਦੇ ਇਸ ਟਵੀਟ ਦੇ ਨਾਲ ਕਾਫੀ ਲੋਕ ਸੋਚੀ ਪੈ ਗਏ ਨੇ ਕਿ ਆਖਰ ਹੁਣ ਉਹਨਾਂ ਅਜਿਹੀ ਗੱਲ ਕਿਉਂ ਕਹੀ ਹੈ।
उधर बॉलीवुड सुपरस्टार धर्मिंदर वालों किए ट्वीट के नाल आम आदमी पार्टी के नेता हरपाल चीमा भागो भाग ने। दरअसल धर्मिंदर ने अपने बेटे सनी देओल नूं लैके जो ट्वीट किया है, इस विच उन्होंने सनी देओल नूं संगरूर तो आम आदमी पार्टी के एमपी भगवंत मान के कोलों कुछ सीखने की सलाह दी है, जिस से विरोधी धिर के नेता हरपाल चीमा ने ट्वीट करते हुए उन्हों का दिलों धन्यवाद किया। उन्हें अगे लिखा कि पंजाब नूं अपने सरजमी नाल प्यार करन वालियां दी जरूरत है। दस दिए कि भगवंत मान लोक सभा विच बड़ी बेबाकी दे नाल पंजाब दे मुद्दे चुक रहे हैं, दूसरे पासे सनी देओल ने अपने कम्मां दे लई एक नुमाइंदा चुन लिया है, जिस दे कारण उन्हां नूं लोकां दे काफी विरोध का भी सामना करना पिया, जिन्हां विच हुण सनी दे पिता धर्मिंदर दा नाम शामिल हो गया है। गुरदासपुर तो संसद मैंबर सनी देओल एक बार फिर चर्चा विच ने। उन्होंने अपना कामकार वेखण लई प्रतिनिधि नियुक्त किया है। इस मामले ते पंजाब एकता पार्टी के आगू सुखपाल सिंह खैरा ने टिप्पणी की है। उन्हें कहा कि इंज लगता है जिवें सनी देओल ठेकेदार वांग अपना काम किसी दूसरे नूं सौंप रहे ने। उन्हें भी कहा कि लोगों ने सनी देओल ते विश्वास करके जताया सी, पर वह अपनी जिम्मेवारियों तो भज रहे हैं। खैरा ने पंजाब के पानिया का मुद्दा चुक रहे सिमरजीत सिंह बैंस नाल हुई पुलसिया धक्केशाही का मामला भी चुकया। मेरा ख्याल है कि इन्हूं कहिंदे ने सबलेटिंग। पहला तो सुनिया सीगा कि लोग या ठेकेदार अपना काम सबलेट करते सीगे, पर पहली बार देखा कि मैंबर पार्लीमेंट भी अपना काम जिहड़ा सबलेट कर रहे हैं, किसी नूं ऑथराइज़ कर रहे हैं कि मेरे बिहाफ के उत्ते जाके तुसीं काम करदे। अगर यही नौबत है तो फिर मैंबर पार्लीमेंट इलैक्शन ही नहीं सी लड़नी चाहिए। सनी देओल का फर्ज़ बनता कि वड्डे पद्धर के उत्ते पंजाब के गुरदासपुर के लोगों ने उन्हां दा विश्वास प्रगटाया, उन्हां नूं इत्थे बैठना चाहिए, गुरदासपुर के लोगों की गल सुननी चाहिए है और उन्होंने इशूज़ को पार्लीमेंट में उठाना चाहिए। इस करके उन्होंने मैंबर पार्लीमेंट बनाया गया। बड़ी माड़ी गल की है जी, एक तो पंजाब के हित की गल कह आए, अपने पानिया की कीमत वसूलन वास्ते पंजाब सरकार को जगाउण आए, उल्टा उन्होंने लाठियां मारी गई, पग्गां लाहतियां, मीडिया परसन कुटिया गया। इतों दसदे है कि अज दियां देश दियां सरकारां वह आम जनता के इशूज़ से जिहड़े पब्लिक के इशूज़ ने उहदे ते बिल्कुल इनसेंसिटिव हो चुकियां, और मैं समझदा कि बोलण का अधिकार भी नहीं दिता जा रहा। जे बैस ब्रदर्स ने आन के पंजाब के दरियाई पानिया की गल की तो कैप्टन अमरिंदर सिंह उन्होंने मिलना चाहिए सीगा और बिल भेजना चाहिए सीगा राजस्थान के हरियाणे जेडे साडे पानी दरिया का बिना किसी कीमत तो लेके जा रहे हैं। जे हरियाणे का चीफ मिनिस्टर दिल्ली सरकार को बिल भेज सकता तो पंजाब की सरकार का भी फर्ज बनता वा कि वह हरियाणे तो राजस्थान से दिल्ली में अपने पैसे दरियाई पानिया के बिल भेजे और पैसे वसूल। संगरूर तो आम आदमी पार्टी के संसद मैंबर भगवंत मान सदन में हर मुद्दे नूं बहुत ही बेबाकी दे नाल चुकते ने। उन्हां दा ज्यादातर भाषण पंजाबी जां हिंदी भाषा विच हुंदा है। लोक सभा विच अज यानी कि वीरवार नूं उस समय माहौल थोड़ा गर्म हो गया जदों किसी मुद्दे ते बोलदे हुए भगवंत मान नूं स्पीकर ने विचाले ही चुप करवा दिता। मान जिवें ही बोलण लई खड़े होए तां स्पीकर ने उन्हां नूं विचाले ही टोकिया ते संसद दे कायदे कानून वी याद करवा दिते। दरअसल सदन विच वीरवार नूं सिफर काल दौरान संसद मैंबर वख-वख मुद्दियां नूं चुक रहे सन तां स्पीकर ने भगवंत मान नूं बोलण दी इजाजत दित्ती। मान ने सदन विच विदेशां विच स्थित इंडियन अंबैसियां दा मुद्दा चुकिया। मान अपनी गल पूरी करदे उस तो पहला ही स्पीकर ने उन्हां नूं टोकदे हुए कहा कि तुसीं सिफर काल विच जिस विषय दा नोटिस दिता है उस विषय नूं ही चुको, जेकर विषय बदलना भी है तो मेरे तो इजाजत लो। स्पीकर ओम बिरला ने भगवंत मान नूं कहा कि तुसीं पंजाब विच अध्यापकां दी तनखाह दा विषय दिता है, मैं पढ़िया लिखिया स्पीकर हाँ। स्पीकर ओम बिरला ने संसद विच मौजूद सारे संसद मैंबरां नूं कहा कि जेकर किसी भी विषय ने भी विषय बदलना है तो मेरे तो इजाजत जरूर लवे कि मैं इसकी इजाजत देवांगा। इस तो पहला भी स्पीकर ओम बिरला नूं सदन चलाउण लई सख्ती वरतदे देखा गया है। उन्होंने कहा कि सदन अंदर जिस तरह की मर्यादा है उसका पालन किया जाना चाहिए है। इतने दस दिए कि 17वीं लोक सभा का यह पहला समर सैशन है जो कि 17 जून तो शुरू होया है और 26 जुलाई तक चलेगा। गुरुद्वारा नानक चीरा बिदर कर्नाटका तो गुरु नानक देव जी के 550 साल जन्म शताब्दी के संबंध में 18 जुलाई में पटियाला विखे पहुंचने वाले नगर कीर्तन का संगत वालों शाही स्वागत किया जाएगा। दरअसल गुरुद्वारा दुख निवारण साहिब विखे खालसा शताब्दी कमेटी की मीटिंग हुई जिस विच वख-वख सिख जथेबंदियों के आगुआ ने भाग लिया। मीटिंग में चढ़दी कला के चेयरमैन सरदार जगजीत सिंह दर्दी भी हाजिर सन। आगुआ ने कहा कि नगर कीर्तन पंजाब के शंभू बैरीयर के पुजन से 550 मोटरसाइकिलों से संगत के नाल नगर कीर्तन का स्वागत किया जाएगा और राजपुरा दी संगत भी भरपूर स्वागत करनगियां। इस मौके चढ़दी कला टाइम टीवी के चेयरमैन सरदार जगजीत सिंह दर्दी और होर पतवंतियां ने कहा कि 18 जुलाई में नानक चीरा तो चल के पटियाला पुज रहे नगर कीर्तन का भरपूर स्वागत होगा। साहब श्री गुरु नानक देव जी महाराज के पावन 550 साल प्रकाश पुरब शताब्दी में समर्पित जो एक महान नगर कीर्तन गुरुद्वारा साहब नानक चीरा बिदर तो आरंभ हो चुका है, जो इस समय लगभग पटना साहब के नेड़े है। 2 दिन पहला भी इतने पटियाला शहर दिन समूह गुरुद्वारा प्रबंधक कमेटियां, धार्मिक सुसायटियां, इसत्री सख संस्थावान, गतका पार्टियां, खालसा शताब्दी के बैनर हेठ मीटिंग हुई थी। अज फिर मीटिंग हुई है जिदे सारे प्रोग्राम की रूपरेखा तैयार की गई है, जिदे विच सारे ने रल के पूरा सहयोग देने का सानू वादा किया है। इस मीटिंग सत्कारयोग सरदार जगजीत सिंह दर्दी, सरदार जसबीर सिंह जी,
ਹੋਰ ਬਹੁਤ ਸਾਰੇ ਪਤਵੰਤੇ ਸੱਜਣ ਸਰਦਾਰ ਕੁਲਦੀਪ ਸਿੰਘ ਜੀ ਸਾਰੇ ਪਹੁੰਚੇ ਨੇ, ਸਾਰਿਆਂ ਨੇ ਬਹੁਤ ਹੀ ਸਹਿਯੋਗ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ, ਧੰਨਵਾਦ ਕਰਦੇ ਹਾਂ। ਨਾਨਕ ਚੀਰਾ ਸਾਹਿਬ ਤੋਂ ਜੋ ਨਗਰ ਕੀਰਤਨ ਆ ਰਿਹਾ ਉਸ ਦਾ ਆਓ ਭਗਤ ਪੂਰੀ ਤਰ੍ਹਾਂ ਸ਼ਾਨ ਸ਼ੌਕਤ ਨਾਲ ਕੀਤਾ ਜਾਵੇਗਾ ਅਤੇ ਹਰ ਸੰਭਵ ਕੋਸ਼ਿਸ਼ ਕਰਕੇ ਅਸੀਂ ਨਗਰ ਕੀਰਤਨ ਨੂੰ ਬਹੁਤ ਹੀ ਸ਼ਾਨੋ ਸ਼ੌਕਤ ਨਾਲ, ਜਿਵੇਂ ਸ਼ਾਹੀ ਪਟਿਆਲਾ ਮਸ਼ਹੂਰ ਹੈ ਉਸੇ ਤਰ੍ਹਾਂ ਹੀ ਇੱਥੋਂ ਦਾ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੋਵੇਗਾ। ਸਾਰੀਆਂ ਸਭਾ ਸੁਸਾਇਟੀਆਂ, ਸਾਰੇ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦੀ ਇੱਥੇ ਆ ਕੇ ਆਓ ਭਗਤ ਕਰਨਗੇ ਅਤੇ ਨਗਰ ਕੀਰਤਨ ਨੂੰ ਪੂਰੇ ਸ਼ਾਨੋ ਸ਼ੌਕਤ ਨਾਲ 19 ਤਰੀਕ ਨੂੰ ਵਿਦਾ ਕਰਾਂਗੇ। ਜੋ ਬਿਦਰ ਤੋਂ ਨਗਰ ਕੀਰਤਨ ਚੱਲਿਆ ਹੈ ਉਹ 18 ਤਰੀਕ ਨੂੰ ਗੁਰਦੁਆਰਾ ਦੋਹਨਵਾਰ ਸਾਹਿਬ ਪਹੁੰਚ ਰਿਹਾ ਹੈ। ਉਸ ਦੇ ਸਵਾਗਤ ਦੀਆਂ ਤਿਆਰੀਆਂ ਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ। ਸਰਦਾਰ ਜਗਜੀਤ ਸਿੰਘ ਜੀ ਦਰਜੀ ਜੋ ਚੜ੍ਹਦੀ ਕਲਾ ਅਦਾਰਾ ਦੇ ਮੁਖੀ ਹਨ ਉਹ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਔਰ ਇਹਨਾਂ ਸਾਰਿਆਂ ਦੇ ਨਾਲ ਸਲਾਹ ਕਰਕੇ ਜੋ ਅਸੀਂ ਇਹ ਨਗਰ ਕੀਰਤਨ ਹੈ ਇਹਦਾ ਵੱਧ ਤੋਂ ਵੱਧ ਅਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਅਸੀਂ ਸਵਾਗਤ ਕਰਾਂਗੇ ਤਾਂ ਕਿ ਜੋ 550 ਸਾਲਾ ਇਹ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਸਾਹਿਬ ਦਾ ਆ ਰਿਹਾ ਹੈ ਇਹ ਅਗਲੀ ਸ਼ਤਾਬਦੀ ਤੱਕ ਵੀ ਦੁਨੀਆ ਨੂੰ ਯਾਦ ਰਹੇ। ਇਹ ਜੋ ਨਗਰ ਕੀਰਤਨ ਹੈ ਖਾਲਸਾ ਸ਼ਤਾਬਦੀ ਕਮੇਟੀ ਵੱਲੋਂ ਜੋ ਪਟਿਆਲੇ 'ਚ ਪ੍ਰੋਗਰਾਮ ਉਲੀਕਿਆ ਗਿਆ ਕਿ ਇੱਥੇ ਜਿਹੜਾ ਆਪਣਾ ਸ਼ਹਾਨਾ ਸਵਾਗਤ ਉਸਦਾ ਕਰਨਾ ਹੈ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਪਟਿਆਲਾ ਸ਼ਹਿਰ ਦੀਆਂ ਜਿੰਨੀ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਇੱਕ ਮੰਚ 'ਤੇ ਇਕੱਠੇ ਹੋ ਕੇ ਇਸ ਜੋ ਸਵਾਗਤ ਨੂੰ ਇੱਕ ਯਾਦਗਾਰੀ ਸਵਾਗਤ ਬਣਾਉਣ ਦੇ ਲਈ ਉਪਰਾਲੇ ਕਰ ਰਹੀਆਂ ਨੇ ਔਰ ਮੈਂ ਸਾਰੇ ਪਟਿਆਲਾ ਸ਼ਹਿਰ ਦੀ ਸੰਗਤ ਨੂੰ ਨੇੜੇ ਤੇੜੇ ਦੇ ਪਿੰਡਾਂ ਨੂੰ ਹੋਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਸ ਦਿਨ ਇਹ 18 ਤਰੀਕ ਦਾ ਪ੍ਰੋਗਰਾਮ ਹੈ ਉਸ ਦਿਨ ਆਪ ਜੀ ਸੰਗਤਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਇੱਥੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਪਹੁੰਚ ਕੇ ਇਸ ਨਗਰ ਕੀਰਤਨ ਦਾ ਸਵਾਗਤ ਕਰੀਏ। 11 ਮੈਂਬਰੀ ਕਮੇਟੀ ਵੱਲੋਂ ਸ਼ਹਿਰ ਦੀ ਸਮੂਹ ਸਾਧ ਸੰਗਤ ਜੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪ ਜੀ ਦੇ ਸ਼ਹਿਰ ਵਿੱਚ 18 ਤਰੀਕ ਨੂੰ ਸ਼ਾਮ ਨੂੰ 6 ਵਜੇ ਇੱਕ ਵਿਸ਼ਾਲ ਨਗਰ ਕੀਰਤਨ ਸ਼ਤਾਬਦੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਸੰਬੰਧ ਵਿੱਚ ਆ ਰਿਹਾ ਹੈ ਜਿਸ ਦਾ ਸਮੂਹ ਸੰਗਤ ਨੇ ਸ਼ਹਿਰ ਵਾਸੀਆਂ ਨੇ ਸਾਰੇ ਜ਼ਿਲ੍ਹਾ ਪਟਿਆਲਾ ਦੇ ਪਿੰਡਾਂ ਦੇ ਲੋਕਾਂ ਨੇ ਰਲ ਮਿਲ ਕੇ ਸਵਾਗਤ ਕਰਨਾ ਅਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਹਰ ਤਰ੍ਹਾਂ ਨਾਲ ਇਸ ਦਾ ਸਵਾਗਤ ਕੀਤਾ ਜਾਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਨਾਨਕ ਚੀਰਾ ਸਾਹਿਬ ਬਿਦਰ ਕਰਨਾਟਕਾ ਤੋਂ ਸ਼ਬਦ ਗੁਰੂ ਯਾਤਰਾ ਦੀ ਖਾਲਸਾਈ ਜਹੋ ਜਲਾਲ ਦੇ ਨਾਲ ਆਰੰਭਤਾ ਕੀਤੀ ਗਈ ਹੈ। ਯਾਤਰਾ ਦੌਰਾਨ ਰਾਜਨੀਤਿਕ ਸ਼ਖਸੀਅਤਾਂ ਸਮੇਤ ਹਰੇਕ ਧਰਮ ਦੇ ਲੋਕ ਆਪਣੀ ਹਾਜ਼ਰੀ ਭਰ ਰਹੇ ਨੇ। ਪ੍ਰਕਾਸ਼ ਪੁਰਬ ਯਾਤਰਾ ਨੂੰ ਲੈ ਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਪੁਲਿਸ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਨੇ। ਇਸ ਯਾਤਰਾ ਦੌਰਾਨ ਸੰਗਤਾਂ ਗੁਰੂ ਸਾਹਿਬਾਨਾਂ ਦੇ ਹੱਥ ਲਿਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਦਰਸ਼ਨ ਵੀ ਕਰ ਸਕਦੀਆਂ ਨੇ ਜੋ ਕਿ ਯਾਤਰਾ ਵਾਲੀ ਬੱਸ ਵਿੱਚ ਬਿਰਾਜਮਾਨ ਨੇ। ਬਿਦਰ ਤੋਂ ਸ਼ੁਰੂ ਹੋਈ ਇਹ ਯਾਤਰਾ ਸੰਗਤਾਂ ਦੇ ਭਾਰੀ ਇਕੱਠ ਦੇ ਨਾਲ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਵਾਹਿਗੁਰੂ ਦੇ ਜਾਪ ਕਰਦਿਆਂ ਪੜਾਅ ਦਰ ਪੜਾਅ ਵੱਧ ਰਹੀ ਹੈ। ਇਹ ਯਾਤਰਾ ਝਾਰਖੰਡ ਦੇ ਧਨਬਾਦ ਪਹੁੰਚੀ ਜਿੱਥੇ ਸੰਗਤਾਂ ਅਤੇ ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਾਤਰਾ ਦੇ ਸਵਾਗਤ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਦੱਸ ਦਈਏ ਕਿ ਸ਼ਬਦ ਗੁਰੂ ਯਾਤਰਾ 15 ਜੁਲਾਈ ਨੂੰ ਮੇਰਠ ਵਿਖੇ ਪਹੁੰਚੇਗੀ। ਗੁਰਦੁਆਰਾ ਨਾਨਕ ਚੇਰਾ ਸਾਹਿਬ ਤੋਂ ਆਰੰਭ ਹੋ ਕੇ ਗੁਰੂ ਨਾਨਕ ਪ੍ਰਕਾਸ਼ ਯਾਤਰਾ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 550ਵੇਂ ਗੁਰਪੁਰਬ ਨੂੰ ਸਮਰਪਿਤ ਹੈ ਵੱਖ ਵੱਖ ਪਿੰਡਾਂ ਸ਼ਹਿਰਾਂ ਤੋਂ ਹੁੰਦਿਆਂ ਹੋਇਆਂ ਕੱਲ੍ਹ ਰਾਤ ਧੰਨਵਾਦ ਸ਼ਹਿਰ ਵਿਖੇ ਪਹੁੰਚੀ ਹੈ। ਅੱਜ ਸਵੇਰੇ ਰਵਾਨਗੀ ਅਦਾ ਕੀਤੀ ਗਈ ਹੈ। ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਾਰੇ ਮੈਂਬਰਾਨ ਸਾਹਿਬਾਨ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਹੋਰ ਸਾਰੇ ਜਿਹੜੇ ਪਦਾਧਿਕਾਰੀ ਇਹਨਾਂ ਨੇ ਯਾਤਰਾ ਦਾ ਬਹੁਤ ਜੀ ਆਇਆਂ ਉੱਚੇ ਪੱਧਰ 'ਤੇ ਬੜਾ ਸਵਾਗਤ ਕੀਤਾ ਅਤੇ ਹਰ ਪ੍ਰਕਾਰ ਦਾ ਬੜਾ ਪ੍ਰਬੰਧ ਸੁਚੱਜੇ ਢੰਗ ਦੇ ਨਾਲ ਕੀਤਾ। ਅਸੀਂ ਬੀਦਰ ਦੇ ਕਮੇਟੀ ਵੱਲੋਂ, ਦਾਸ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਮਗੜ੍ਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਰਮਿੰਦਰ ਸਿੰਘ ਰੰਮੀ ਭਾਅ ਜੀ ਅਤੇ ਇਹਨਾਂ ਦੇ ਸਮੂਹ ਮੈਂਬਰਾਂ, ਸਕੱਤਰ, ਹੋਰ ਜਿੰਨੇ ਵੀ ਪਦਾਧਿਕਾਰੀ ਨੇ, ਇੱਥੇ ਦੀ ਸਮੂਹ ਸਾਧ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪਾਲਕੀ ਸਾਹਿਬ ਜੀ ਔਰ ਨਾਲ ਹੀ ਜਿਹੜੀਆਂ ਗੱਡੀਆਂ ਚੱਲ ਰਹੀਆਂ ਹਨ ਉਹਨਾਂ ਦੇ ਆਪਣੇ ਸੇਵਾ, ਡੀਜ਼ਲ ਦੀ ਜਿਹੜੀ ਸੇਵਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਕੀਤੀ ਗਈ ਹੈ। ਅਸੀਂ ਇਸ ਮੌਕੇ 'ਤੇ ਰਾਮਗੜ੍ਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਲੋਕ ਪਰੇਸ਼ਾਨ ਨੇ। ਉੱਥੇ ਹੀ ਅੱਜ ਪੰਜਾਬ, ਚੰਡੀਗੜ੍ਹ ਅਤੇ ਹਰਿਆਣਾ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਹੈ ਅਤੇ ਗਰਮੀ ਤੋਂ ਪਰੇਸ਼ਾਨ ਲੋਕਾਂ ਦੇ ਚਿਹਰੇ ਖਿੜ ਗਏ ਨੇ। ਜੇ ਗੱਲ ਗੁਰੂ ਨਗਰੀ ਅੰਮ੍ਰਿਤਸਰ ਦੀ ਕਰੀਏ ਤਾਂ ਇੱਥੇ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਲੋਕਾਂ ਨੇ ਵੀ ਗਰਮੀ ਤੋਂ ਨਿਜਾਤ ਮਿਲਣ ਤੋਂ ਬਾਅਦ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕੀਤਾ। ਬਠਿੰਡਾ ਦੀ ਨਵੀਂ ਬਸਤੀ ਵਿੱਚ ਇੱਕ ਵਿਆਹੁਤਾ ਦੀ ਸ਼ੱਕੀ ਹਾਲਤ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਮੁਤਾਬਕ ਵਿਆਹੁਤਾ ਵੱਲੋਂ ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਗਈ ਹੈ, ਜਦਕਿ ਵਿਆਹੁਤਾ ਦੇ ਪਰਿਵਾਰ ਵਾਲਿਆਂ ਨੇ ਸਹੁਰੇ ਪਰਿਵਾਰ ਤੇ ਦਾਜ ਨਾ ਮਿਲਣ ਕਰਕੇ ਕਤਲ ਕਰਨ ਦੇ ਗੰਭੀਰ ਦੋਸ਼ ਲਾਏ ਨੇ। ਲੜਕੀ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਰੂਬੀ ਦਾ ਵਿਆਹ 2 ਸਾਲ ਪਹਿਲਾਂ ਗਣੇਸ਼ਾ ਬਸਤੀ ਵਿੱਚ ਪੁਨੀਤ ਗਰਗ ਨਾਂ ਦੇ ਲੜਕੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਹੀ ਉਸਦਾ ਸਹੁਰਾ ਪਰਿਵਾਰ ਉਸਨੂੰ ਤੰਗ ਪਰੇਸ਼ਾਨ ਕਰਦਾ ਸੀ। ਜੇਕਰ ਉਹ ਕੋਈ ਵੀ ਚੀਜ਼ ਧੀ ਦੇ ਸਹੁਰੇ ਪਰਿਵਾਰ ਭੇਜਦੇ ਸਨ ਤਾਂ ਉਹਨਾਂ ਨੂੰ ਪਸੰਦ ਨਹੀਂ ਸੀ ਆਉਂਦੀ। ਉਹਨਾਂ ਨੇ ਕਿਹਾ ਕਿ ਦਾਜ ਦੀ ਮੰਗ ਨੂੰ ਲੈ ਕੇ ਸਹੁਰੇ ਪਰਿਵਾਰ ਵਾਲੇ ਰੂਬੀ ਨੂੰ ਕਈ ਵਾਰ ਕੁੱਟਮਾਰ ਵੀ ਕਰ ਚੁੱਕੇ ਸਨ। ਉਹਨੇ ਵੀ ਕਿਹਾ ਕਿ ਸਵੇਰੇ ਰੂਬੀ ਦੇ ਸਹੁਰੇ ਪਰਿਵਾਰ ਵਿੱਚੋਂ ਫੋਨ ਆਇਆ ਕਿ ਰੂਬੀ ਦੀ ਮੌਤ ਹੋ ਗਈ ਹੈ। ਵਿਆਹੁਤਾ ਦਾ 1 ਸਾਲ ਦਾ ਇੱਕ ਲੜਕਾ ਵੀ ਹੈ। ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀਆਂ ਨੇ ਕਿਹਾ ਕਿ ਲੜਕੀ ਦੀ ਲਾਸ਼ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤੀ ਗਈ। ਉਹਨਾਂ ਕਿਹਾ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਅਕਸਰ ਹੀ ਸਮਾਜ ਵਿੱਚ ਦਹੇਜ ਕਾਰਨ ਸਹੁਰੇ ਪਰਿਵਾਰ ਵੱਲੋਂ ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਦੇ ਕਰਕੇ ਲੜਕੀਆਂ ਨੂੰ ਸਹੁਰੇ ਪਰਿਵਾਰ ਵਿੱਚ ਕਾਫੀ ਤਸੀਹੇ ਵੀ ਚੜ੍ਹਨੇ ਪੈਂਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਪਾਤੜਾਂ ਕੋਲ ਪੈਂਦੇ ਪਿੰਡ ਗੁਲਜ਼ਾਰਪੁਰਾ ਦਾ, ਜਿੱਥੇ ਗੁਰਵਿੰਦਰ ਕੌਰ ਨਾਮ ਦੀ ਲੜਕੀ ਨਾਲ ਸਹੁਰੇ ਪਰਿਵਾਰ ਵਿਖੇ ਉਸ ਦੇ ਪਤੀ ਜਸਵਿੰਦਰ ਸਿੰਘ ਵੱਲੋਂ ਦਹੇਜ ਨਾ ਲਿਆਉਣ ਕਾਰਨ ਕਾਫੀ ਕੁੱਟਮਾਰ ਕੀਤੀ ਗਈ ਹੈ। ਪਤੀ ਵੱਲੋਂ ਕੁੱਟਮਾਰ ਦਾ ਸ਼ਿਕਾਰ ਹੋਈ ਲੜਕੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਇਲਾਜ ਦੇ ਅਧੀਨ ਹੈ। ਇਸ ਮੌਕੇ ਪੀੜਤ ਲੜਕੀ ਗੁਰਵਿੰਦਰ ਕੌਰ ਨੇ ਆਪਣੀ ਮਿਥਿਆ ਬਿਆਨ ਕੀਤੀ। ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਉਨ੍ਹਾਂ ਵੱਲੋਂ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਵਿੱਚ ਚੋਰ ਉਚੱਕਿਆਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਲੂਥਰਾ ਜਵੈਲਰਸ ਵਿੱਚ ਇੱਕ ਲੁਟੇਰੇ ਨੇ ਤਕਰੀਬਨ 15,000 ਰੁਪਏ ਦੇ ਸੋਨੇ ਦੇ ਗਹਿਣੇ ਚੁੱਕੇ ਅਤੇ ਫਰਾਰ ਹੋ ਗਿਆ। ਸਾਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੁਕਾਨ ਤੇ ਆ ਕੇ ਗਹਿਣੇ ਵੇਖਣ ਲੱਗਦਾ ਤੇ ਫਿਰ ਮੌਕਾ ਮਿਲਦੇ ਹੀ ਦੁਕਾਨ ਵਿੱਚੋਂ ਬਾਹਰ ਨਿਕਲ ਕੇ ਆਪਣੇ ਸਾਥੀ ਦੀ ਬਾਈਕ ਤੇ ਫਰਾਰ ਹੋ ਜਾਂਦਾ ਹੈ। ਉਧਰ ਇਸ ਮਾਮਲੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਬਠਿੰਡਾ ਪੁਲਿਸ ਨੇ ਬੀਤੀ ਦੇਰ ਰਾਤ ਬਠਿੰਡਾ ਦੀ ਗੀੜ ਬਸਤੀ ਵਿੱਚ ਹੋਏ ਨੌਜਵਾਨ ਦੇ ਕਤਲ ਦਾ ਮਾਮਲਾ ਸੁਲਝਾਉਂਦਿਆਂ 3 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਮਨੀ ਨਾਮ ਦੇ ਨੌਜਵਾਨ ਦਾ ਕਤਲ ਕੀਤਾ ਸੀ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਮੁਲਜ਼ਮਾਂ ਨੇ ਆਪਣਾ ਜੁਰਮ ਵੀ ਕਬੂਲ ਲਿਆ ਹੈ ਅਤੇ ਕਾਰਵਾਈ ਕੀਤੀ ਜਾ ਰਹੀ ਹੈ। ਸਦਰ ਥਾਣੇ 'ਚ ਦਰਜ ਹੋਈ ਸੀ 3 ਬੰਦਿਆਂ 'ਤੇ ਪਰਚਾ ਦਰਜ ਕੀਤਾ ਗਿਆ ਸੀ, 3 ਅਰੈਸਟ ਕਰ ਲਏ ਗਏ। ਇਹ ਉਸੇ ਪਿੰਡ ਦੇ ਰਹਿਣ ਵਾਲੇ ਨੇ। ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹਨਾਂ 'ਚੋਂ ਮੇਨ ਬੰਦਾ ਸੀ ਉਹਦੇ ਕਿਸੇ ਰਿਸ਼ਤੇਦਾਰ ਨਾਲ ਉਹਨਾਂ ਨੂੰ ਸ਼ੱਕ ਸੀਗਾ ਕਿ ਇਸੇ ਕਮਿਸ਼ਨ ਆਉਣਗੇ, ਇਸ ਕਰਕੇ ਇਹਨਾਂ 3 ਨੇ ਮਿਲ ਕੇ ਉਹਨੂੰ ਨਲਕੇ ਦੀ ਹੱਥੀਂ ਨਾਲ ਅਤੇ ਰੋਡ ਨਾਲ ਉਹਦਾ ਕਤਲ ਕੀਤਾ। ਬਾਅਦ 'ਚ ਹੋਸਪਿਟਲ ਐਡਮਿਟ ਕਰਾਇਆ ਗਿਆ ਸੀ, ਸੀਰੀਅਸ ਇੰਜਰੀ ਸੀ ਅਤੇ ਹੋਸਪਿਟਲ 'ਚੋਂ ਵੀ ਡੈਥ ਹੋਈ। 3 ਬੰਦੇ ਅਰੈਸਟ ਕਰ ਲਏ ਗਏ ਅਤੇ ਇਹਨਾਂ ਨੇ ਆਪਣਾ ਇੱਕ ਵਧੀਆ ਜੁਰਮ ਕਰ ਇਹ 3 ਦਾ ਅਸੀਂ ਰਿਕਾਰਡ ਇਹਨਾਂ ਦੀ ਫੈਮਿਲੀ ਤੋਂ ਲੈ ਰਹੇ ਹਾਂ ਤਾਂ ਹੀ ਕਲੀਅਰ ਹੋਊਗਾ, ਕਿਉਂਕਿ ਇਹ ਇੱਕ 10ਵੀਂ 'ਚ ਪੜ੍ਹਦਾ, ਇੱਕ 11ਵੀਂ 'ਚ ਪੜ੍ਹਦਾ, ਸੋ ਵੀ ਆਰ ਏਅਰ ਟੂ ਵੈਰੀਫਾਈ ਕਿ ਇਹ ਕਾਲਜ ਹੈ। ਸਰ ਇਹ ਵੀ ਸਾਹਮਣੇ ਆਇਆ ਕਿ ਲੜਕੀ ਦੇ ਕੋਲ ਤੋਂ ਨਹੀਂ, ਲੜਕੀ ਦੀ ਹਜੇ ਤੱਕ ਸਾਡੀ ਇਨਵੈਸਟੀਗੇਸ਼ਨ 'ਚ ਕੋਈ ਇਨਵੋਲਵਮੈਂਟ ਨਹੀਂ ਆਈ, ਨਾ ਹੀ ਇਹਨਾਂ 3 ਨੇ ਕੁਝ ਦੱਸਿਆ ਕਿ ਲੜਕੀ ਦੀ ਇਨਵੋਲਵਮੈਂਟ ਹੋ ਰਿਹਾ ਜਾਂ ਕੋਈ ਨੌਲੇਜ ਹੋ ਰਹੀ। ਇਨਫੈਕਟ ਮਰਡਰ ਹੋਣ ਤੋਂ ਬਾਅਦ ਵੀ ਉਹਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ ਕਿ ਮਰਡਰ ਹੋ ਗਿਆ। ਜਦੋਂ ਪਿੰਡ ਵਾਲਿਆਂ ਨੇ ਦੱਸਿਆ ਤਾਂ ਮੋਂਟੀ ਜਿਹਦੀ ਡੈਥ ਹੋਈ ਹੈ, ਜਿਹਦਾ ਮਰਡਰ ਹੋਇਆ, ਉਹਦੇ 'ਤੇ ਮਲਟੀਪਲ ਪਰਚੇ ਦਰਜ ਸੀ NTPS ਦੇ ਵਿੱਚ। ਦੂਜੇ ਹੁਣ ਵੀ 2 ਮਹੀਨੇ ਪਹਿਲਾਂ ਉਹਦੇ 'ਤੇ NTPS ਦਾ ਪਰਚਾ ਦਰਜ ਹੋਇਆ ਸੀ, ਜਿਹਦੇ 'ਚੋਂ ਦੇਖਦੇ ਆ। ਇਹਨਾਂ 3 ਦਾ ਰਿਪੋਰਟ ਕਲੀਨ ਹੈ, ਇਹਨਾਂ ਦਾ ਕੋਈ ਪਰਚਾ ਨਹੀਂ ਦਰਜ। ਇੱਕ 10ਵੀਂ 'ਚ ਪੜ੍ਹਦਾ, ਇੱਕ 11ਵੀਂ 'ਚ ਪੜ੍ਹਦਾ, ਇੱਕ ਫਲੈਕਸ ਬੋਰਡ ਦਾ ਕੰਮ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇਹਨੇ। ਹੁਣ ਤੁਸੀਂ ਮੈਨੂੰ ਮਨਦੀਪ ਕੌਰ ਖਾਲਸਾ ਨੂੰ ਦਿਓ ਆਗਿਆ। ਧੰਨਵਾਦ ਜੀ।